अस्सलाम वालेकुम जी सारे दोस्तों ਨੂੰ ਤੇ ਸਾਰੇ ਭਰਾਵਾਂ ਨੂੰ ਖੁਸ਼ ਆਮਦੀਨ ਜੀ ਸਾਡੇ YouTube ਚੈਨਲ ਤੇ। ਤੇ ਅੱਜ ਦੋਸਤੋ ਮੈਂ ਆਪਣੇ ਫਾਰਮ ਤੇ ਮੌਜੂਦ ਹਾਂ ਜੀ, ਡੇਰੀ ਫਾਰਮ ਤੇ। ਤੁਹਾਨੂੰ ਦਿਖਾਉਂਦੇ ਹਾਂ ਜੀ ਫਾਰਮ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਤੇ ਕੀ ਇਹਨਾਂ ਦੇ ਵਾਸਤੇ ਕਿਹੜੀ ਚੀਜ਼ ਦੀ ਜ਼ਰੂਰਤ ਆ। ਸਾਰੀਆਂ ਤੁਹਾਨੂੰ ਚੀਜ਼ਾਂ ਆਪਾਂ ਇਨਸ਼ਾਅੱਲਾ ਤਾਲਾ ਖਾਵਾਂਗੇ ਜੀ। ਇਹ ਦੇਖੋ ਜੀ ਜਾਨਵਰ ਚਾਰਾ ਖਾ ਰਹੇ ਆ ਜੀ। ਪਿਛਲੀਆਂ ਵੀਡੀਓ ਵੀ ਤੁਸੀਂ ਦੇਖਿਆ ਹੋਣੀਆਂ ਵਾ ਜਿਹੜੇ ਮਸ਼ੀਨ ਦੇ ਨਾਲ ਚਾਰੇ ਦੀ ਕੁਤਰਾਈ ਕੀਤੀ ਜਾਂਦੀ ਹੈ ਜੀ। ਇਹ ਦੇਖੋ ਇਹ ਤਕਰੀਬਨ ਜੀ 1 ਏਕੜ ਜਗ੍ਹਾ ਦੇ ਵਿੱਚ ਹੈ ਸਾਡਾ ਸਾਰਾ ਸਿਸਟਮ ਜਾਨਵਰਾਂ ਦਾ। ਤੇ ਉਹ ਉੱਪਰ ਕੰਸਟਰਕਸ਼ਨ ਦਾ ਕੰਮ ਜਾਰੀ ਆ। ਖੁਰਲੀ ਦੇ ਨਾਲ ਪੱਕੀ ਸੋਲੰਗ ਲੱਗ ਰਹੀ ਆ ਤਾਂ ਕਿ ਬਾਰਿਸ਼ ਦੇ ਵਿੱਚ ਜਿਸ ਟਾਈਮ ਬਹੁਤ ਜ਼ਿਆਦਾ ਬਾਰਿਸ਼ ਆਉਂਦੀ ਆ ਤੇ ਜਾਨਵਰਾਂ ਦੇ ਖੁਰਾਂ ਨੂੰ ਤੇ ਥਣਾ ਨੂੰ ਮਸਲਾ ਬਣਦਾ ਜੀ। ਇਹ ਦੇਖੋ ਇੱਧਰ ਤੁਹਾਨੂੰ ਦਿਖਾਉਂਦੇ ਆ ਜੀ ਇਹ ਜਗ੍ਹਾ ਤੇ ਇਹਨਾਂ ਦੀ ਚਵਾਈ ਦਾ ਹੈ ਸਿਸਟਮ, ਜਿੱਥੇ ਆ ਕੇ ਗਾਈਆਂ ਦੀ ਚਵਾਈ ਹੁੰਦੀ ਆ। ਇੱਕ ਟਾਈਮ ਦੇ ਵਿੱਚ 4 ਗਾਈਆਂ ਦੀ ਚਵਾਈ ਹੁੰਦੀ ਹੈ ਜੀ। ਠੀਕ ਹੈ, 2 ਮਸ਼ੀਨਾਂ ਚਵਾਈ ਕਰਦੀਆਂ, ਇੱਕ ਮਸ਼ੀਨ 2 ਗਾਈਆਂ ਦੀ ਚਵਾਈ ਕਰਦੀ ਆ। ਠੀਕ ਹੈ ਜੀ। ਚਾਰੇ ਦੀ ਕੁਤਰਾਈ ਦੇਖੋ ਜੀ, ਇਹ ਤੋਂ ਆਪਣਾ ਸੈਲਜ ਮਸ਼ੀਨ ਦੇ ਨਾਲ ਚਾਰੇ ਦੀ ਕੁਤਰਾਈ ਕੀਤੀ ਗਈ ਆ। ਚਾਚੇ ਹੋਰੀ ਪੱਠੇ ਪਾ ਰਹੇ ਆ ਜੀ ਜਾਨਵਰਾਂ ਨੂੰ ਚਾਰਾ। ਹੁਣ ਜੀ ਇਹਨਾਂ ਦਾ ਇਸ ਯਾਨੀ ਕਿ ਸ਼ਹਿਰ ਦੇ ਥੱਲੇ ਸ਼ਾਵਰਿੰਗ ਦਾ ਸਿਸਟਮ ਕਰ ਰਹੇ ਆ ਗਰਮੀਆਂ ਵਾਸਤੇ, ਕਿਉਂਕਿ ਇਹਨਾਂ ਜਾਨਵਰਾਂ ਨੂੰ ਗਰਮੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ। ਦੇਖੋ ਇੱਧਰ ਇਹਨਾਂ ਦੇ ਫਲਾਂ ਦਾ ਹੈ ਜੀ ਸਿਸਟਮ। ਠੀਕ ਹੈ ਜੀ, ਫਲ ਲੈਦਾ ਵਾ। ਇਹ ਜੀ ਦਰਖਤ ਲਗਾਏ ਗਏ ਆ ਗਰਮੀਆਂ ਨੂੰ ਛਾਂ ਵਾਸਤੇ ਹੀ ਆ, ਤਾਂ ਕਿ ਵੀ ਗਰਮੀ ਦਾ ਟੈਂਪਰੇਚਰ ਲੋ ਕਰਕੇ ਤੇ ਹਵਾ ਅੰਦਰ ਠੰਡੀ ਹੋ ਕੇ ਜਾਵੇ।